ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਨਿਊਜ਼ ਤੇ ਮੈਂ ਤੁਹਾਡਾ ਨਾਲ ਰਮਨ ਬਾਜਵਾ। ਖਬਰਾਂ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਣੇ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਦੇ ਨਿਕਾਰਾਗੁਆ ਵਿੱਚ ਵਾਪਰਿਆ ਵੱਡਾ ਹਾਦਸਾ, ਖੱਡ ਵਿੱਚ ਡਿੱਗੀ ਬੱਸ, 13 ਲੋਕਾਂ ਦੀ ਮੌਤ, 47 ਜ਼ਖਮੀ। ਮੈਕਸੀਕੋ ਵਿੱਚ 94 ਪ੍ਰਵਾਸੀਆਂ ਨਾਲ ਭਰਿਆ ਟਰੱਕ ਸੜਕ ਵਿਚਕਾਰ ਛੱਡ ਭੱਜਿਆ ਚਾਲਕ, ਪ੍ਰਵਾਸੀਆਂ ਦੀ ਬਚਾਈ ਗਈ ਜਾਨ। ਗੁਆਟੇਮਾਲਾ, ਹੋਂਡੂਰਸ ਅਤੇ ਅਲ ਸਲਵਾਡੋਰ ਤੋਂ ਸੰਬੰਧਿਤ ਪ੍ਰਵਾਸੀਆਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਕੀਤਾ ਹਵਾਲਾ। ਪੋਪ ਫ੍ਰਾਂਸਿਸ 24 ਤੋਂ 29 ਜੁਲਾਈ ਤੱਕ ਕੈਨੇਡਾ ਦੌਰੇ ਤੇ, ਗਵਰਨਰ ਜਨਰਲ ਮੈਰੀ ਸਾਈਮਨ ਵੱਲੋਂ ਕਿਊਬਿਕ ਸਿਟੀ ਵਿੱਚ ਕੀਤੀ ਮੁਲਾਕਾਤ ਤੇ ਪ੍ਰਧਾਨ ਮੰਤਰੀ ਟਰੂਡੋ ਨੇ ਕੀਤੀ ਟਿੱਪਣੀ। ਕੈਨੇਡਾ ਪੁਲਿਸ ਨੇ ਰਿਪੂ ਦਮਨ ਸਿੰਘ ਮਲਿਕ ਦੇ ਕਤਲ ਦੇ ਮਾਮਲੇ ਵਿੱਚ 2 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਸਰੀ ਵਿੱਚ ਆਪਣੇ ਦਫ਼ਤਰ ਨੇੜੇ ਰਿਪੂ ਦਮਨ ਸਿੰਘ ਮਲਿਕ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਕੈਨੇਡਾ ਵਿੱਚ 26 ਜੁਲਾਈ ਤੱਕ ਦੇਸ਼ ਵਿੱਚ ਮੰਕੀ ਪਾਕਸ ਦੇ ਕੁੱਲ 745 ਪੁਸ਼ਟੀ ਕੀਤੇ ਕੇਸ, ਜ਼ਿਆਦਾਤਰ ਕਿਊਬਿਕ ਅਤੇ ਓਨਟਾਰੀਓ ਵਿੱਚ ਮਾਮਲੇ ਦਰਜ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਕੀਤੀ ਗਈ ਜਾਂਚ ਵਿੱਚ ਕੋਰੋਨਾ ਵਾਇਰਸ ਦੇ ਇਨਫੈਕਸ਼ਨ ਤੋਂ ਮੁਕਤ ਪਾਏ ਗਏ ਨੇ। ਇਸ ਤੋਂ ਪਹਿਲਾਂ ਮੰਗਲਵਾਰ ਰਾਤ ਕੀਤੀ ਗਈ ਜਾਂਚ ਵਿੱਚ ਵੀ ਇਨਫੈਕਸ਼ਨ ਦੀ ਪੁਸ਼ਟੀ ਨਹੀਂ ਹੋਈ ਸੀ। ਇਨਫੈਕਸ਼ਨ ਮੁਕਤ ਹੋਣ ਤੋਂ ਬਾਅਦ ਬਾਈਡਨ ਨੇ ਸਖਤ ਇਕਾਂਤਵਾਸ ਖਤਮ ਕਰ ਦਿੱਤਾ ਹੈ, ਜਿਸ ਤੋਂ ਬਾਅਦ ਬਾਈਡਨ ਨੇ ਐਲਾਨ ਕਰਦਿਆਂ ਆਖਿਆ ਕਿ ਉਹ 5 ਦਿਨਾਂ ਦੀ ਅਲੱਗ-ਅਲੱਗ ਅਵਧੀ ਤੋਂ ਬਾਅਦ ਨਕਾਰਾਤਮਕ ਟੈਸਟ ਕਰਨ ਤੋਂ ਬਾਅਦ ਬਹੁਤ ਵਧੀਆ ਮਹਿਸੂਸ ਕਰ ਰਹੇ ਨੇ। ਮੱਧ ਅਮਰੀਕੀ ਦੇਸ਼ 'ਚ ਵੈਨਜ਼ੂਏਲਾ ਦੇ 13 ਲੋਕਾਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਜਿਸ ਬੱਸ ਵਿੱਚ ਉਹ ਸਵਾਰ ਸਨ, ਉਹ ਉੱਤਰ ਪੂਰਬੀ ਨਿਕਾਰਾਗੁਆ ਵਿੱਚ ਇੱਕ ਖੱਡ ਵਿੱਚ ਜਾ ਡਿੱਗੀ। ਜਾਣਕਾਰੀ ਮੁਤਾਬਿਕ ਬੱਸ ਦੀ ਪਹਿਲਾਂ ਕਿਸੇ ਵਾਹਨ ਨਾਲ ਟੱਕਰ ਹੋ ਗਈ। ਇਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਪੁਲਿਸ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਘਟਨਾ ਨਿਕਾਰਾਗੁਆ ਦੇ ਐਸਟੇਲੀ ਸੂਬੇ ਵਿੱਚ ਪੈਨ ਅਮਰੀਕਨ ਹਾਈਵੇ ਤੇ ਵਾਪਰੀ। ਇੱਥੇ ਬੱਸ ਤੇਜ਼ੀ ਨਾਲ ਜਾ ਰਹੀ ਸੀ। ਬੁੱਧਵਾਰ ਸ਼ਾਮ ਨੂੰ ਅਚਾਨਕ ਇੱਕ ਹੋਰ ਵਾਹਨ ਆ ਗਿਆ, ਜਿਸ ਕਾਰਨ ਦੋਹਾਂ ਦੀ ਟੱਕਰ ਹੋ ਗਈ। ਇਸ ਤੋਂ ਬਾਅਦ ਬੱਸ ਖੱਡ ਵਿੱਚ ਡਿੱਗ ਗਈ। ਇਸ ਘਟਨਾ ਵਿੱਚ ਨਿਕਾਰਾਗੁਆਨ ਦੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ 47 ਲੋਕ ਜ਼ਖਮੀ ਹੋ ਗਏ। ਮੈਕਸੀਕੋ ਦੇ ਵੇਰਾਕਰੂਜ਼ ਵਿੱਚ ਇੱਕ ਹਾਈਵੇ ਤੇ ਪ੍ਰਵਾਸੀਆਂ ਨਾਲ ਭਰਿਆ ਇੱਕ ਮਾਲਕ ਵਾਹਕ ਟ੍ਰੇਲਰ ਟਰੱਕ ਅੱਧ ਵਿਚਕਾਰ ਛੱਡ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਵਿੱਚ ਸਵਾਰ 94 ਪ੍ਰਵਾਸੀਆਂ ਨੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਦਮ ਘੁੱਟਣ ਤੋਂ ਬਚਾਇਆ। ਅਧਿਕਾਰੀਆਂ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਖਾੜੀ ਤੱਟ ਰਾਜ ਵੇਰਾਕਰੂਜ਼ ਵਿੱਚ ਪ੍ਰਵਾਸੀਆਂ ਸੰਬੰਧੀ ਮਾਮਲਿਆਂ ਦੇ ਦਫ਼ਤਰ ਦੇ ਮੁਖੀ ਕਾਰਲੋਸ ਐਨਰਿਕ ਐਕਸਲਾਂਟੀ ਨੇ ਕਿਹਾ ਕਿ ਪ੍ਰਵਾਸੀਆਂ ਨੇ ਬਾਹਰ ਨਿਕਲਣ ਲਈ ਮਾਲ ਵਾਹਕ ਕੰਟੇਨਰ ਵਿੱਚ ਛੇਕ ਕੀਤਾ ਅਤੇ ਕੁਝ ਲੋਕ ਕੰਟੇਨਰ ਦੀ ਛੱਤ ਤੋਂ ਬਾਹਰ ਆਏ। ਕੰਟੇਨਰ ਦੀ ਛੱਤ ਤੋਂ ਛਾਲ ਮਾਰਨ ਤੇ ਕੁਝ ਪ੍ਰਵਾਸੀ ਜ਼ਖਮੀ ਵੀ ਹੋ ਗਏ ਸਨ। ਹਾਲਾਂਕਿ ਕਿਸੇ ਦੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਗੁਆਟੇਮਾਲਾ, ਹੋਂਡੂਰਾਸ ਅਤੇ ਅਲ ਸਲਵਾਡੋਰ ਦੇ 94 ਪ੍ਰਵਾਸੀਆਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਹਵਾਲੇ ਕਰਤਾ ਗਿਆ। ਬੁੱਧਵਾਰ ਨੂੰ ਸਾਹਮਣੇ ਆਏ ਇਸ ਮਾਮਲੇ ਨੇ 27 ਜੂਨ ਨੂੰ ਟੈਕਸਾਸ ਦੇ ਸੈਨ ਐਂਟੋਨੀਓ ਵਿੱਚ ਵਾਪਰੇ ਦੁਖਾਂਤ ਦੀਆਂ ਯਾਦਾਂ ਨੂੰ ਤਾਜ਼ਾ ਕਰ ਦਿੱਤਾ, ਜਦੋਂ ਇੱਕ ਮਾਲਵਾਹਕ ਟਰੱਕ ਵਿੱਚ ਛੱਡੇ ਗਏ 53 ਪ੍ਰਵਾਸੀਆਂ ਦੀ ਮੌਤ ਹੋ ਗਈ ਸੀ। ਹਾਲੀਵੁੱਡ ਰੈਪਰ ਡ੍ਰੇਕ ਨੂੰ ਕੌਣ ਨਹੀਂ ਜਾਣਦਾ। ਇਕੱਲੇ ਇੰਸਟਾਗ੍ਰਾਮ ਦੀ ਗੱਲ ਕਰੀਏ ਤਾਂ ਡ੍ਰੇਕ ਦੇ 118 ਮਿਲੀਅਨ ਫਾਲੋਅਰਸ ਨੇ, ਯਾਨੀ ਕਿ 11 ਕਰੋੜ 80 ਲੱਖ ਤੋਂ ਵੀ ਵੱਧ ਇੰਸਟਾਗ੍ਰਾਮ ਤੇ ਡ੍ਰੇਕ ਕੁੱਲ 2812 ਅਕਾਊਂਟਸ ਫਾਲੋ ਕਰਦਾ ਹੈ, ਜਿਨ੍ਹਾਂ ਚੋਂ ਸਿਰਫ ਇੱਕੋ ਪੰਜਾਬੀ ਉਸਨੇ ਫਾਲੋ ਕੀਤਾ ਹੈ ਤੇ ਉਹ ਸੀ ਸਿੱਧੂ ਮੂਸੇਵਾਲਾ। ਇਹ ਗੱਲ ਸਾਰੇ ਜਾਣਦੇ ਨੇ ਕਿ ਡ੍ਰੇਕ ਵਰਗੇ ਹਾਲੀਵੁੱਡ ਰੈਪਰ ਨੂੰ ਵੀ ਸਿੱਧੂ ਮੂਸੇਵਾਲਾ ਦੇ ਗੀਤ ਪਸੰਦ ਨੇ। ਇਸ ਦੇ ਚੱਲਦਿਆਂ ਡ੍ਰੇਕ ਨੇ ਹੁਣ ਕੁਝ ਅਜਿਹਾ ਕਰ ਦਿੱਤਾ ਜੋ ਚਰਚਾ ਦਾ ਵਿਸ਼ਾ ਬਣ ਗਿਆ। ਦਰਅਸਲ ਡ੍ਰੇਕ ਦਾ ਬੀਤੇ ਦਿਨੀ ਟੋਰਾਂਟੋ ਵਿੱਚ ਲਾਈਵ ਸ਼ੋਅ ਸੀ। ਇਸ ਸ਼ੋਅ ਦੌਰਾਨ ਡ੍ਰੇਕ ਨੂੰ ਸਿੱਧੂ ਮੂਸੇਵਾਲਾ ਦੀ ਤਸਵੀਰ ਤੇ ਨਾਮ ਵਾਲੀ ਟੀ-ਸ਼ਰਟ ਪਹਿਨੇ ਦੇਖਿਆ ਗਿਆ। ਡ੍ਰੇਕ ਦੀ ਟੀ-ਸ਼ਰਟ ਤੇ ਸਿੱਧੂ ਦੀ ਉਹ ਤਸਵੀਰ ਹੈ ਜੋ ਸਿੱਧੂ ਦੇ ਪਿਤਾ ਵੱਲੋਂ ਟੈਟੂ ਵਿੱਚ ਬਣਵਾਈ ਗਈ ਹੈ। ਤਸਵੀਰ ਨਾਲ ਸਿੱਧੂ ਮੂਸੇਵਾਲਾ ਦੇ ਜਨਮ ਤੇ ਮੌਤ ਦਾ ਸਾਲ 1993 ਤੋਂ 2022 ਵੀ ਲਿਖਿਆ ਹੋਇਆ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਕਤਲ ਮਗਰੋਂ ਵੀ ਡ੍ਰੇਕ ਨੇ ਸਿੱਧੂ ਦੀ ਤਸਵੀਰ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ। ਅਜੇ ਵੀ ਉਸ ਵੱਲੋਂ ਸਿੱਧੂ ਨੂੰ ਸ਼ੋਅ ਦੌਰਾਨ ਸ਼ਰਧਾਂਜਲੀ ਦੇਣਾ ਇਹ ਦਰਸਾਉਂਦਾ ਹੈ ਕਿ ਡ੍ਰੇਕ ਸਿੱਧੂ ਨੂੰ ਕਿੰਨਾ ਪਸੰਦ ਕਰਦੇ ਸਨ। तो रुक कर लेने कैनेडा जगत ਦੀਆਂ ਕੁਝ ਖਾਸ ਖਬਰਾਂ ਵੱਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪੋਪ ਫ੍ਰਾਂਸਿਸ ਅਤੇ ਗਵਰਨਰ ਜਨਰਲ ਮੈਰੀ ਸਾਈਮਨ ਵੱਲੋਂ
क्यूबिक सिटी ਦੇ ਸਿਟਾਡਲ ਵਿੱਚ ਮੀਟਿੰਗ ਤੋਂ ਬਾਅਦ ਟਿੱਪਣੀ ਕੀਤੀ ਹੈ। ਪੌਪ 24 ਤੋਂ 29 ਜੁਲਾਈ ਤੱਕ ਸਵਦੇਸ਼ੀ ਲੋਕਾਂ ਨਾਲ ਮੁਲਾਕਾਤ ਕਰਨ ਅਤੇ ਕੈਨੇਡਾ ਦੀ ਰਿਹਾਇਸ਼ੀ ਸਕੂਲ ਪ੍ਰਣਾਲੀ ਵਿੱਚ ਕੈਥੋਲਿਕ ਚਰਚ ਦੀ ਭੂਮਿਕਾ ਨੂੰ ਸੰਬੋਧਨ ਕਰਨ ਲਈ ਕੈਨੇਡਾ ਦਾ ਦੌਰਾ ਕਰ ਰਹੇ ਨੇ। As we welcome His Holiness this week, it's important to reflect on the significance of this moment for survivors, for Indigenous peoples, and indeed for all Canadians. I can't imagine my kids being taken away. When my kids are crying, I can console them. When they're happy, I can share that feeling of joy with them, of accomplishment. But in residential schools, these children were alone and isolated in their pain and sorrow, far from their families and communities, and even worse, stripped of their language, their culture, their identity. In our previous conversations, from the first time we spoke about this, you always offered your time, genuinely seeking to understand, to do right, and to atone. This week, you recognized the abuses experienced at residential schools that resulted in cultural destruction, loss of life, and ongoing traumas lived by Indigenous peoples in every region of the country. As Your Holiness has said, begging pardon is not the end of the matter. It is a starting point, a first step. On Monday morning, I was sitting with survivors, and I felt their reaction to your apology. Each will take from it what they need, but there's no doubt that you had an enormous impact. Survivors and their descendants need to be at the center of everything we do going forward. In April, Dene National Chief Gerald Antoine was at the Vatican, and he compared the moment to the experience of walking through the snow and seeing fresh moose tracks. It was a feeling of hope. Today, I want to say, let's all continue our work together to keep this hope alive. Our Governor General talks often about how reconciliation is not a single act, but a lifetime journey of healing. This journey is different for everyone. I spoke about Saint Anne being a symbol of maternal love and family, but Saint Anne is also a symbol of healing. Tomorrow, Your Holiness will visit Saint Anne de Beaupré. Pilgrims have been traveling there for centuries to pray and to ask Saint Anne to help them heal. So in the spirit of healing, let us never give up. Canadians, institutions, let us continue our work together with Indigenous peoples until we reach a better future for everyone. ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਦੇ ਭਾਈਚਾਰੇ ਸੱਭਿਆਚਾਰ ਅਤੇ ਦੇਸ਼ ਦੀ ਆਰਥਿਕ ਯੋਗਤਾ ਵਿੱਚ ਅਹਿਮ ਯੋਗਦਾਨ ਪਾਉਂਦੇ ਨੇ। ਬਹੁਤ ਸਾਰੀਆਂ ਵਿਦਿਆਰਥੀ ਕੈਨੇਡਾ ਵਿੱਚ ਪੜ੍ਹਾਈ ਨੂੰ ਨਾਗਰਿਕਤਾ ਵਜੋਂ ਚੁਣਦੇ ਨੇ। ਉਹਨਾਂ ਵੱਲੋਂ ਮੁਸ਼ਕਲਾਂ ਨਾਲ ਆਪਣੀ ਮੰਜ਼ਿਲ ਨੂੰ ਹਾਸਲ ਕੀਤਾ ਜਾਂਦਾ ਹੈ। ਇਸ ਦੇ ਚੱਲਦਿਆਂ ਸ਼ੈਰੀਡਨ ਕਾਲਜ ਅਤੇ ਬ੍ਰੈਂਪਟਨ ਸ਼ਹਿਰ ਵੱਲੋਂ ਬੀਤੇ ਦਿਨੀ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਇੱਕ ਸੰਮੇਲਨ ਕਰਾਇਆ ਗਿਆ, ਜਿਸ ਵਿੱਚ ਬਾਹਰਲੇ ਮੁਲਕਾਂ ਤੋਂ ਕੈਨੇਡਾ ਪੜ੍ਹਨ ਆਉਣ ਵਾਲੇ ਵਿਦਿਆਰਥੀਆਂ ਨੂੰ ਪੇਸ਼ ਆਉਂਦੀਆਂ ਚੁਣੌਤੀਆਂ ਤੇ ਵਿਚਾਰ ਵਟਾਂਦਰੇ ਕੀਤੇ ਗਏ। दिस इज़ अ गुड इवेंट। ऐसे इवेंट्स और होने चाहिए, स्पेशली इंटरनेशनल स्टूडेंट्स के लिए जो जहाँ से भी आते हैं। दे कम विद सर्टन एक्सपेक्टेशंस। तो यहाँ आने के पहले अगर उनको पता चले कि what they are getting into, they're coming into a new country, right? ਕਮਿਊਨੀਕੇਸ਼ਨ ਦੀ ਪ੍ਰੋਬਲਮ ਹੁੰਦੀ, ਕਈ ਵਾਰੀ ਇਨਫੋਰਮੇਸ਼ਨ ਹੈਗੀ ਆ, ਸਾਰੀ ਸਪੋਰਟ ਹੈਗਾ, ਪਰ ਸਟੂਡੈਂਟਾਂ ਨੂੰ ਪਤਾ ਨਹੀਂ ਹੁੰਦਾ, ਤਾਂ ਸਾਨੂੰ ਪਤਾ ਨਹੀਂ ਹੁੰਦਾ ਪਈ ਉਹਨਾਂ ਦੀ ਕੀ ਐਗਜ਼ੈਕਟਲੀ ਨੀਡ ਹੁੰਦੀ ਆ। ਸੋ ਇਸ ਕਰਕੇ ਰਲ ਕੇ ਅਸੀਂ ਇਕੱਠੇ ਕੰਮ ਕਰਕੇ ਹੋਪਫੁਲੀ ਜ਼ਿਆਦਾ ਸਪੋਰਟ ਕਰ ਸਕਦੇ ਹਾਂ। ਬਹੁਤ ਸਖਤ ਜ਼ਰੂਰਤ ਹੈ ਜੀ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਬਹੁਤ ਵੱਡਾ ਇੱਕ ਫੈਕਟਰ ਨੇ ਇਕਨੋਮਿਕ ਗਰੋਥ ਦਾ ਕੈਨੇਡਾ ਦੇ ਵਿੱਚ, ਔਰ ਉਹ ਜੇ ਕੈਨੇਡਾ ਨੂੰ ਆਪਣੀ ਐਜੂਕੇਸ਼ਨ ਲਈ ਚੂਜ਼ ਕਰਦੇ ਨੇ, ਵੀ ਰੀਅਲੀ ਨੀਡ ਟੂ ਬੀ ਫੁਲੀ ਪ੍ਰੀਪੇਅਰਡ ਟੂ ਮੀਟ देयर ਨੀਡਸ। ਸੋ ਖਾਸ ਕਰਕੇ ਪਿਛਲੇ ਕੁਝ ਇੱਕ ਸਾਲਾਂ ਵਿੱਚ ਦੇਖਣ 'ਚ ਆਇਆ ਕਿ ਕਾਫੀ ਸਾਰੇ ਚੈਲੰਜਸ ਜਿਹਦੇ ਵਿੱਚ ਹਾਊਸਿੰਗ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ, ਬਾਇਲਾਜ਼ ਦੀ ਵਾਇਲੇਸ਼ਨ ਨੂੰ ਲੈ ਕੇ, ਜਾਂ ਜੌਬਸ ਦੇ ਵਿੱਚ ਜਿਹੜਾ ਧੱਕਾ ਹੋ ਰਿਹਾ, ਵੇਜ ਥੈਫਟਸ ਹੋ ਰਹੇ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੂਰ ਕਰਨ ਲਈ ਇੱਥੇ ਉਪਰਾਲੇ ਔਰ ਚਿੰਤਨ ਬੈਠਕ ਕੀਤੀ ਗਈ।
We know, international students work so hard. They're so brave. They're so courageous. They contribute so much to our learning community at Sheridan. But we do know financial hardship is a big issue. Housing is a significant issue. Access to housing supply, but also affordable housing across Peel region is a challenge. Students' physical and mental health and well-being is a priority. And I think what we've identified over the last 2 days is that these issues involve a variety of stakeholders, and so having everybody in the same room, all levels of government, community partners, NGOs, colleges, universities, I think has been a great first step. Sure, ਇਹ ਸਾਰਾ ਫਾਲ ਦੇ ਵਿੱਚ ਸ਼ੁਰੂ ਹੋਇਆ ਸੀਗਾ। ਅਸੀਂ ਸਿਟੀ ਆਫ ਬਰੈਂਪਟਨ ਤੇ ਸ਼ੇਰਡਨ ਕਾਲਜ ਅਸੀਂ ਇਕੱਠਿਆਂ ਨੇ ਇਹ ਡਿਸੀਜਨ ਲਿਆ ਸੀਗਾ ਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆਪਣੇ ਆਉਂਦੇ ਆ ਆਪਣੀ ਕਮਿਊਨਿਟੀ ਆਪਣੀ ਇਕਨੋਮੀ ਨੂੰ ਬਹੁਤ ਕੰਟਰੀਬਿਊਟ ਕਰਦੇ ਆ ਤੇ ਜਿਹੜੇ ਉਹਨਾਂ ਦੀਆਂ ਇਸ਼ੂਜ਼ ਆ ਉਹਨਾਂ ਦਾ ਸੋਲੂਸ਼ਨ ਲੱਭਣਾ ਚਾਹੁੰਦੇ ਆ। ਸੋ ਸਿਟੀ ਆਫ ਬਰੈਂਪਟਨ ਤੇ ਸ਼ੇਰਡਨ ਨੇ ਇਕੱਠਿਆਂ ਨੇ ਇਹ ਇਵੈਂਟ ਹੋਸਟ ਕੀਤਾ ਕਿ ਜਿਹੜੇ ਕਮਿਊਨਿਟੀ ਏਜੰਸੀਜ਼ ਆ ਜਿਹੜੇ ਐਮਪਲੋਇਰਸ ਆ ਆਪਣੇ ਸਟੂਡੈਂਟਸ ਨੂੰ ਜੌਬਸ ਦਿੰਦੇ ਜਿਹੜੇ ਕਾਲਜਸ ਆ ਯੂਨੀਵਰਸਿਟੀਜ਼ ਆ ਸਾਰੇ ਇਕੱਠੇ ਇੱਕ ਕਮਰੇ 'ਚ ਆ ਕੇ ਉਹ ਸੋਲੂਸ਼ਨ ਇਸ਼ੂਜ਼ ਨੂੰ ਆਈਡੈਂਟੀਫਾਈ ਕਰਨ ਤੇ ਸੋਲੂਸ਼ਨਸ ਲੱਭਣ ਸਟੂਡੈਂਟਾਂ ਬਾਰੇ। ਬਹੁਤ ਸਾਰੇ ਇਸ਼ੂਜ਼ ਨੇ, ਉਹਨਾਂ ਨੂੰ ਬਹੁਤ ਸਾਰੇ ਚੈਲੰਜਸ ਨੇ। ਜਿਵੇਂ ਕੈਨੇਡਾ ਦੇ ਵਿੱਚ ਆ ਕੇ ਪਹਿਲਾਂ ਤਾਂ ਜਿੱਦਾਂ ਅਫੋਰਡੇਬਲ ਹਾਊਸਿੰਗ ਹੀ ਦੇਖ ਲਓ ਤੁਸੀਂ, ਖਾਸ ਕਰਕੇ ਬਰੈਂਪਟਨ ਦੇ ਵਿੱਚ ਹਾਊਸਿੰਗ ਦਾ ਕ੍ਰਾਈਸਿਸ ਚੱਲ ਰਿਹਾ। ਉਹਨਾਂ ਦੀ ਜਿਹੜੀ ਲਿਵਿੰਗ ਕੰਡੀਸ਼ਨ ਆ ਬੜੀ ਅਨਸੇਫ ਆ ਤੇ ਫਿਰ ਕੰਮ ਦੀ ਵੀ ਉਹਨਾਂ ਦੀ ਜਿੱਦਾਂ ਕਾਫੀ ਐਕਸਪਲੋਇਟੇਸ਼ਨ ਹੋ ਰਹੀ ਆ, ਜਿੱਦਾਂ ਫਿਰ 20 ਆਵਰਸ ਹੀ ਕੰਮ ਕਰ ਸਕਦੇ ਆ। ਪਰ ਜੇ ਅਸੀਂ ਦੇਖੀਏ ਕਿ ਰੈਂਟ ਕਿੰਨਾ ਤੇ ਉਹਨਾਂ ਦੀ ਟਿਊਸ਼ਨ ਫੀਸ ਕਿੰਨੀ ਆ ਤੇ ਉਹਨਾਂ ਨੂੰ ਕਾਫੀ ਜਿੱਦਾਂ ਚੈਲੰਜਸ ਆ ਰਹੇ ਆ। ਫਿਰ ਜਿੱਦਾਂ ਹੁਣ ਕੋਵਿਡ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਮੈਂਟਲ ਹੈਲਥ ਦਾ ਉਹਨਾਂ ਦੇ ਉੱਤੇ ਬੜਾ ਇੰਪੈਕਟ ਹੋਇਆ ਤੇ ਅਨਫੋਰਚੂਨੇਟਲੀ ਸਰਵਿਸਿਜ਼ ਬੜੀਆਂ ਘੱਟ ਨੇ ਜਿਹੜੀਆਂ ਉਹ ਐਕਸੈਸ ਕਰ ਸਕਦੇ ਆ ਨਾ ਬਿਕਾਜ਼ ਆਫ देयर ਸਟੇਟ। ਪੁਲਿਸ ਨੇ ਉੱਘੇ ਸਿੱਖ ਆਗੂ ਰਿਪੂ ਦਮਨ ਸਿੰਘ ਮਲਿਕ ਦੇ ਕਤਲ ਦੇ ਮਾਮਲੇ ਵਿੱਚ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮਲਿਕ ਨੂੰ 1985 ਦੇ 에ਅਰ ਇੰਡੀਆ ਕਨਿਸ਼ਕ ਜਹਾਜ਼ ਅੱਤਵਾਦੀ ਬੰਬ ਧਮਾਕੇ ਦੇ ਕੇਸ ਵਿੱਚ ਬਰੀ ਕਰਤਾ ਗਿਆ ਸੀ, ਜਿਸ ਵਿੱਚ 331 ਲੋਕਾਂ ਦੀ ਮੌਤ ਹੋ ਗਈ ਸੀ। ਆਰਸੀਐਮਪੀ ਨੇ ਸਰੀ ਵਿੱਚ ਇੱਕ ਪ੍ਰੈਸ ਬਰੀਫਿੰਗ ਵਿੱਚ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਦੇ ਐਪਸਫੋਰਡ ਤੋਂ ਟੈਨਰ ਫੋਕਸ ਅਤੇ ਨਿਊ ਵੈਸਟਮਿੰਸਟਰ ਦੇ ਵੈਨਕੂਵਰ ਉਪਨਗਰ ਤੋਂ ਜੌਰਜ ਲੋਪੇਸ ਨੂੰ ਮੰਗਲਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। I will be providing an update in regards to Mr. Malik's homicide, which occurred on July 14th. In the early morning hours at approximately 9:27 a.m., Mr. Malik was shot and killed in front of his business at the Pyle Business Center in Surrey. Subsequently, I had to conduct this investigation, and with the public's assistance, we were able to identify and locate a suspect vehicle which fled from the scene. That suspect vehicle was a white Honda CR-V. Through conventional investigative techniques and amazing police work, we were able to identify and arrest 2 suspects in relation to this homicide. Those 2 suspects being 21-year-old Tanner Fox and 23-year-old Jose Lopez, both from the Lower Mainland. Both of these individuals are known to police. Subsequently, we consulted with Crown Counsel and we were able to obtain charge approval for first-degree murder in relation to Mr. Malik's homicide. I would like to take this opportunity to thank all of our support units that assisted us in this investigation. For the past 13 days, specifically Surrey Detachment Resources have been with us, supporting us along the way on this investigation. It's with the involvement of the public at all stages of investigations is how we solve crime. I must also mention the dedicated group of officers who leaned in, working around the clock to resolve this matter. As a former officer in charge of the Lower Mainland Integrated Teams, I have to tell you how this works. Those teams are the best that we have in investigations. They're the absolute best. They come into the detachment and they work seamlessly with our teams. And it's through that collaboration that this matter was resolved. It's absolutely essential in solving crime in our communities. We've seen that here in Surrey. We've seen it in Langley.
We've seen it in Chilliwack, and we've seen it in Whistler over the last 2 weeks. I can't thank these members enough for their experience, dedication, and expertise. Finally, I want to go back to this community. Your trust in the police tells me that you support us in getting this done. Cooperation of witnesses is essential. This is extremely important to us, and we're going to do everything we can to continue to keep this community and our residents safe. ਕੈਨੇਡਾ ਦੇ ਮੁੱਖ ਜਨ ਸਿਹਤ ਅਧਿਕਾਰੀ ਡਾਕਟਰ ਥੈਰੇਸਾ ਟੈਮ ਨੇ ਕਿਹਾ ਕਿ ਜਦੋਂ ਕਿ ਦੇਸ਼ ਹੋਰਾਂ ਵਾਂਗ ਵਿਸ਼ਵ ਪੱਧਰ ਤੇ ਮੌਂਕੀਪੌਕਸ ਵੈਕਸੀਨ ਦੀ ਸੀਮਿਤ ਸਪਲਾਈ ਦਾ ਸਾਹਮਣਾ ਕਰ ਰਿਹਾ ਹੈ, ਹੁਣ ਤੱਕ ਉਹ ਮਹਿਸੂਸ ਕਰਦੇ ਨੇ ਕਿ ਉਹ ਅਜੇ ਵੀ ਟੀਕਾਕਰਨ ਲਈ ਆਉਣ ਵਾਲੇ ਲੋਕਾਂ ਨੂੰ ਟੀਕਾ ਲਗਾਉਣ ਦੇ ਯੋਗ ਹੋਣਗੇ। ਟੈਮ ਨੇ ਕਿਹਾ ਕਿ 26 ਜੁਲਾਈ ਤੱਕ ਦੇਸ਼ ਵਿੱਚ ਮੰਕੀਪੌਕਸ ਦੇ ਕੁੱਲ 745 ਪੁਸ਼ਟੀ ਕੀਤੇ ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਕਿਊਬਿਕ ਅਤੇ ਓਨਟਾਰੀਓ ਸੂਬੇ ਨਾਲ ਸੰਬੰਧਿਤ ਨੇ। The Public Health Agency of Canada is working closely with international, provincial and territorial partners on prevention and control activities aimed at containing the spread of monkeypox virus in Canada. In addition, we are closely monitoring emerging data, and as we learn more, our response and advice will evolve accordingly. On July the 23rd, following the second meeting of the International Health Regulations Emergency Committee to assess the ongoing monkeypox outbreak, Dr. Tedros, Director General of the WHO, or World Health Organization, issued a statement declaring that the multi-country outbreak of monkeypox represents a public health emergency of international concern. Our understanding of this virus is still evolving, and this declaration makes clear that the situation requires an urgent global response. Globally, as of July the 25th, over 16,000 confirmed cases of monkeypox have been reported from 75 countries and territories and areas across all 6 designated regions of the WHO. This represents a 48% increase in global cases during the latest reporting week as compared to the previous week. In Canada, as of July the 26th, a total of 745 confirmed cases of monkeypox have been reported nationally, including 346 cases in Quebec, 326 in Ontario, 58 in British Columbia, 12 in Alberta, 2 in Saskatchewan, and 1 in the Yukon. Among cases for whom additional information is available, over 99% are male, and the median age was 36 years. In line with international trends, the majority of cases in Canada reported intimate sexual contact with other men. To date, less than 1% of confirmed cases reported nationally were in females or people under 20 years of age. Although we are aware of international cases involving women and children, these account for 1% or less of cases with available data. Nevertheless, this is a reminder that monkeypox virus can spread to anyone through close contact with an infected person or contaminated items. While the global monkeypox outbreak is a serious concern, there is optimism that by focusing efforts in Canada and worldwide, we can seize this window of opportunity to contain the spread. Furthermore, working together, health authorities can engage individuals and community groups to employ immediate and broad efforts from the ground up. Simply put, as Dr. Tedros has said, this is an outbreak that can be stopped with the right strategies in the right groups. ਕੈਨੇਡਾ ਵਿੱਚ ਇਸ ਵੇਲੇ ਮਹਿੰਗਾਈ ਦੀ ਦਰ 8% ਤੱਕ ਪਹੁੰਚ ਚੁੱਕੀ ਹੈ, ਜਿਸ ਤੇ ਕਾਬੂ ਪਾਉਣ ਲਈ ਬੈਂਕ ਆਫ ਕੈਨੇਡਾ ਨੇ ਕਿਆਸ ਅਰਾਈਆਂ ਤੋਂ ਉਲਟ ਵਿਆਜ ਦਰਾਂ ਵਿੱਚ ਸਿੱਧਾ 1% ਵਾਧਾ ਕਰ ਦਿੱਤਾ ਸੀ। ਇਸ ਨਾਲ ਇਨਫਲੇਸ਼ਨ ਵਿੱਚ ਤਾਂ ਕੁਝ ਫਰਕ ਪੈ ਸਕਦਾ ਹੈ, ਪਰ ਕੀ ਇਹ ਕੈਨੇਡੀਅਨ ਆਰਥਿਕਤਾ ਨੂੰ ਮੰਦਵਾੜੇ ਵੱਲ ਵੀ ਲੈ ਜਾ ਸਕਦਾ ਹੈ, ਕਿਉਂਕਿ ਇਸ ਨਾਲ ਰੀਅਲ ਅਸਟੇਟ ਮਾਰਕੀਟ ਹੁਣ ਕਾਫੀ ਪ੍ਰਭਾਵਿਤ ਹੋਣੀ ਸ਼ੁਰੂ ਹੋ ਗਈ ਹੈ। ਇਸ ਬਾਰੇ ਫਾਈਨੈਂਸ਼ੀਅਲ ਐਡਵਾਈਜ਼ਰ ਸੁਰਿੰਦਰਪਾਲ ਸਿੰਘ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। देखो जी, मैं कैनेडा तो 94 च आया, पर 1983 च कहते हैं कि इस तरह की इन्फ्लेशन सीगी, इन्फ्लेशन वाज 12%, ਜਿਹੜੇ ਹੁਣ ਜੂਨ ਦੇ ਆંકੜੇ ਆਏ ਆ 8.1%। ਲੇਕਿਨ ਚੰਗੀ ਗੱਲ ਇਹ ਹੈ ਮਿਸਿਸ ਕਾਲਨ ਕਿ ਇਹਦੇ ਅੰਦਰ ਜਿਹੜਾ ਕੋਰ ਇਨਫਲੇਸ਼ਨ ਹੈਗਾ ਆ ਇਸ ਲੈਸ ਦੈਨ 6%। ਕੋਰ ਇਨਫਲੇਸ਼ਨ ਇਜ਼ ਕਿ ਤੁਸੀਂ એનર્ਜੀ ਔਰ ਫੂਡ ਪ੍ਰਾਈਸਿਸ ਜੇ ਬਾਹਰ ਕੱਢ ਦਿਓ
ਤੇ ਤਾਂ ਫਿਰ ਇਨਫਲੇਸ਼ਨ ਜਿਹੜੀ ਆ ਉਹ ਠੀਕ ਹੁੰਦੀ ਨਜ਼ਰ ਆ ਰਹੀ ਹੈ। ਲੇਕਿਨ એનર્ਜੀ ਦੇ ਅੰਦਰ ਵੀ ਮੈਂ ਦੱਸ ਦਿਆਂ ਕਿ ਚੰਗੀ ਖਬਰ ਇਹ ਆ ਕਿ 2 ਹਫ਼ਤਿਆਂ ਦੇ ਅੰਦਰ oil prices have gone down almost 16%। और जो फूड के अंदर देखो तो एक बड़ी अच्छी खबर हुई पिछले हफ्ते कि यूक्रेन और रशिया ने आपस समझौता कर लिया कि ये दोनों कंट्री अपना व्हीट जड़ा है वो एक्सपोर्ट करेंगे, क्योंकि पिछले 1.5 साल तो पिछले फरवरी तो कह लो ਜਦੋਂ ਤੋਂ ਇਹ ਜੰਗ ਸ਼ੁਰੂ ਹੋਈ ਆ ਵੀਟ ਦਾ ਜਿਹੜਾ ਐਕਸਪੋਰਟ ਸੀ ਉਹ ਬੰਦ ਹੋਇਆ ਸੀਗਾ। ਤੇ ਇਸ ਕਰਕੇ ਕਈ ਕੰਟਰੀਜ਼ ਨੇ, ਇੰਡੀਆ ਵਰਗੇ ਕੰਟਰੀ ਨੇ ਵੀ ਦੇਖੋ ਆਪਣੇ ਵੀਟ ਦੇ ਐਕਸਪੋਰਟ ਦੇ ਉੱਤੇ ਬੈਨ ਲਗਾ ਦਿੱਤਾ ਸੀਗਾ। ਤੇ ਕਈ ਕੰਟਰੀਆਂ ਨੂੰ ਇਹ ਫਿਕਰ ਪੈ ਗਿਆ ਸੀ ਵੀ ਸ਼ਾਇਦ ਜਿਸ ਤਰ੍ਹਾਂ ਅਨਾਜ ਦਾ ਤੁਸੀਂ ਕਹਿ ਸਕਦੇ ਜਿਵੇਂ ਕਹਿੰਦੇ ਨਾ ਪੰਜਾਬ ਪੁਰਾਣੇ ਜ਼ਮਾਨੇ 'ਚ ਅਕਾਲ ਪੈ ਜਾਣਾ, ਉਹ ਚੀਜ਼ ਨਾ ਹੋ ਜਾਏ। ਤੇ ਉਸ ਚੀਜ਼ ਤੇ ਵੀ ਤੁਸੀਂ ਦੇਖੋ ਵੀਟ ਦੇ ਪ੍ਰਾਈਸਿਸ ਜਿਹੜੇ ਨੇ ਉਹ ਵੀ ਪਿਛਲੇ ਇੱਕ ਹਫ਼ਤੇ 10 ਦਿਨ ਦੇ ਅੰਦਰ ਕਰੀਬ 30% ਥੱਲੇ ਆਏ ਨੇ। ਔਰ ਕਾਪਰ ਇਜ਼ ਅਨਦਰ ਇੰਡੀਕੇਟਰ ਆਫ ਰੀਅਲ ਸਟੇਟ ਇੰਡੈਕਸ, ਰੀਅਲ ਸਟੇਟ ਡਿਵੈਲਪਮੈਂਟ ਇੰਡੈਕਸ, ਕਿਉਂਕਿ ਰੀਅਲ ਸਟੇਟ ਦੇ ਅੰਦਰ ਜਿਹੜੀ ਨਵੀਂ ਘਰ ਬਣਦੇ ਨੇ ਕਾਪਰ ਕਾਫੀ ਯੂਜ਼ ਹੁੰਦਾ ਆ। ਕਾਪਰ ਦੇ ਪ੍ਰਾਈਸਿਸ ਵੀ ਜਿਹੜੇ ਨੇ 20% ਤੋਂ ਥੱਲੇ ਆਏ ਨੇ। ਤੇ ਸਾਰੀ ਚੀਜ਼ਾਂ ਦੱਸ ਰਹੀਆਂ ਨੇ ਕਿ ਇਹ ਜਿਹੜਾ ਬੈਂਕ ਆਫ ਕੈਨੇਡਾ ਜਿਹੜੇ ਇਹ ਕਰੈਕਟਿਵ ਮੈਜ਼ਰਸ ਲੈ ਰਿਹਾ ਹੈ ਉਹ ਕੰਮ ਕਰਦੇ ਨਜ਼ਰ ਆ ਰਹੇ ਨੇ। ਪਰ ਲੇਕਿਨ ਇਸ ਤਰ੍ਹਾਂ ਨਹੀਂ ਹੁੰਦਾ ਵੀ ਬਟਨ ਦਬਾਇਆ ਤੇ ਇੱਕਦਮ ਇਨਫਲੇਸ਼ਨ ਥੱਲੇ ਆ ਜਾਊਗੀ, ਇਹਨੂੰ ਟਾਈਮ ਲੱਗੇਗਾ। ਬੈਂਕ ਆਫ ਕੈਨੇਡਾ ਦਾ ਆਪਣਾ ਮੰਨਣਾ ਆ ਕਿ ਠੀਕ ਹੈ ਹੁਣ ਇਨਫਲੇਸ਼ਨ 8.1 ਹੈਗੀ ਆ, ਨੈਕਸਟ ਈਅਰ ਉਹ ਮੰਨਦੇ ਆ ਕਿ 7.3 ਹੋਏਗੀ ਔਰ 2024 ਦੇ ਅੰਦਰ ਦੇ ਐਕਸਪੈਕਟ ਵਿਲ ਬੀ 4.6%। ਦੇਖੋ ਜੀ ਮੈਂ ਤੁਹਾਨੂੰ ਦੱਸ ਦਿੰਦਾ, ਪਿਛਲੇ ਵੀਕ ਮੈਂ ਗਲੋਬਲ ਮੇਲ 'ਚ ਇੱਕ ਆਰਟੀਕਲ ਪੜ੍ਹਿਆ ਸੀ, ਜੇ ਕੁਆਟਰ ਬੇਸਿਸ ਪੁਆਇੰਟ ਇੰਟਰਸਟ ਵੱਧਦਾ ਆ ਤੇ ਟੋਰਾਂਟੋ ਔਰ ਵੈਨਕੂਵਰ 'ਚ 3% ਪ੍ਰਾਈਸ ਡਿੱਗਦਾ ਆ। ਤੇ ਸੋਚ ਲਓ ਵੀ ਜਿਵੇਂ 13 ਜੁਲਾਈ ਨੂੰ ਜੇ ਸੈਂਟਰਲ ਬੈਂਕ ਦੇ ਗਵਰਨਰ ਨੇ ਇੱਕ ਦਿਨ 'ਚ 1% ਇੰਟਰਸਟ ਵਧਾਇਆ ਤਾਂ ਸੋਚੋ 12% ਤੁਹਾਡਾ ਜਿਹੜਾ ਹਾਊਸਿੰਗ ਪ੍ਰਾਈਸ ਜਿਹੜੀ ਆ ਉਹ ਕਰੈਕਸ਼ਨ ਆਵੇ। ਹੁਣ ਤੱਕ ਜਿਹੜਾ ਬੈਂਕ ਆਫ ਕੈਨੇਡਾ 2.5% ਇੰਟਰਸਟ ਵਧਾ ਚੁੱਕਿਆ ਫਰਵਰੀ ਤੋਂ ਹੁਣ ਤੱਕ, ਠੀਕ ਹੈ ਜੀ। ਔਰ ਕੋਈ ਹਲੇ ਇੱਥੇ ਮਤਲਬ ਇੰਤਹਾ ਨਹੀਂ ਹੋਈ, ਹਲੇ ਤੇ ਇਹ ਸ਼ੁਰੂਆਤ ਹੋਈ ਹੈ। ਹੁਣ ਜਿਹੜੀ ਸੈਪਟੰਬਰ ਜਾਂ ਅਕਤੂਬਰ 'ਚ ਮੀਟਿੰਗ ਹੈਗੀ ਆ, ਅਨਦਰ 50 ਬੇਸਿਸ ਪੁਆਇੰਟ ਇਜ਼ ਐਕਸਪੈਕਟਡ। ਤੇ ਜਿਹੜਾ ਇਸ ਟਾਈਮ ਪ੍ਰਾਈਮ 4.7 ਹੈਗਾ ਆ, ਸਾਲ ਦੇ ਐਂਡ ਤੱਕ ਇਹ ਐਕਸਪੈਕਟਡ ਹੈ ਕਿ ਆਲਮੋਸਟ 6% ਹੋ ਸਕਦਾ ਹੈ। ਔਰ 6% ਇੰਟਰਸਟ ਰੇਟ ਜਿਹੜਾ ਹੈ ਉਹ ਨਿਊਟਰਲ ਇੰਟਰਸਟ ਰੇਟ। ਇਹ ਸਾਡੇ ਲੋਕ ਕਈ ਭੁੱਲ ਜਾਂਦੇ ਆ ਵੀ ਦੇਖੋ 40 ਈਅਰ ਇੰਟਰਸਟ ਰੇਟ ਲੋ ਸੀਗਾ ਜਿਹੜਾ ਤੁਸੀਂ 2 ਸਾਲ ਪਹਿਲੇ ਦੀ ਗੱਲ ਕਰੋ, ਤੇ ਕੋਈ ਚੀਜ਼ ਕਿਤੇ ਨਿਊਟਰਲ ਵੀ ਤੇ ਆ ਕੇ ਰੁਕਣੀ ਹੈ। ਸਾਰੀ ਜ਼ਿੰਦਗੀ ਤਾਂ ਨਹੀਂ ਹੈਗਾ ਕਿ ਸਪਰੈਸਡ ਇੰਟਰਸਟ ਰਹੇਗਾ। ਉਹ ਇਕਨੋਮੀ ਨੂੰ ਬੂਸਟ ਕਰ ਰਹੀ ਸੀ, ਇਸ ਕਰਕੇ ਇੰਟਰਸਟ ਨੂੰ ਡਿੱਗਿਆ ਹੋਇਆ ਸੀਗਾ। ਤੇ 6% ਜੇ ਨਿਊਟਰਲ ਇੰਟਰਸਟ ਰਹਿੰਦਾ ਹੈ। ਵਿਸ਼ਵ ਸਿਹਤ ਸੰਗਠਨ ਦੇ ਮੁਖੀ ਵੱਲੋਂ ਮੰਕੀਪੌਕਸ ਦੇ ਮਾਮਲੇ ਸੰਬੰਧੀ ਅਪਡੇਟ ਪ੍ਰਦਾਨ ਕੀਤੀ ਗਈ ਹੈ। ਟੈਰਰਿਸਟ ਨੇ ਕਿਹਾ ਕਿ ਸੰਯੁਕਤ ਰਾਸ਼ਟਰ ਦੀ ਏਜੰਸੀ ਨੇ ਹਾਲ ਹੀ ਵਿੱਚ ਕਈ ਦੇਸ਼ਾਂ ਵਿੱਚ ਮੰਕੀਪੌਕਸ ਦੇ ਵੱਧਦੇ ਪ੍ਰਕੋਪ ਨੂੰ ਦੇਖਦੇ ਹੋਏ ਇੱਕ ਗਲੋਬਲ ਐਮਰਜੈਂਸੀ ਐਲਾਨਿਆ ਸੀ। ਮਈ ਵਿੱਚ ਪ੍ਰਕੋਪ ਸ਼ੁਰੂ ਹੋਣ ਤੋਂ ਬਾਅਦ ਤੋਂ ਮੰਕੀਪੌਕਸ ਨਾਲ ਬਹੁਤ ਲੋਕ ਸੰਕਰਮਿਤ ਹੋਏ ਸਨ। ਟੈਡਰੋਸ ਨੇ ਕਿਹਾ ਕਿ ਸੰਕਰਮਿਤ ਵਿਅਕਤੀਆਂ ਨੂੰ ਇਕਾਂਤਵਾਸ ਕੀਤਾ ਜਾਣਾ ਚਾਹੀਦਾ ਹੈ। As you know, on Saturday I declared a public health emergency of international concern over the global monkeypox outbreak. More than 18,000 cases of monkeypox have now been reported to WHO from 78 countries, with more than 70% of cases reported from the European region and 25% from the region of the Americas. So far, 5 deaths have been reported, and about 10% of cases are admitted to hospital to manage the pain caused by the disease. This is an outbreak that can be stopped if countries, communities, and individuals inform themselves, take the risks seriously, and take the steps needed to stop transmission and protect vulnerable groups. The best way to do that is to reduce the risk of exposure. That means making safe choices for yourself and others. For men who have sex with men, this includes, for the moment, reducing your number of sexual partners, reconsidering sex with new partners, and exchanging contact details with any new partners to enable follow-up if needed. The focus for all countries must be engaging and empowering communities of men who have sex with men to reduce the risk of infection and onward transmission, to provide care for those infected, and to safeguard human rights and dignity. The stigma and discrimination can be as dangerous as any virus,
and can fuel the outbreak. As we have seen with COVID-19, misinformation and disinformation can spread rapidly online. So we call on all social media platforms, tech companies, and news organizations to work with us to prevent and counter harmful information. Although 98% of cases so far are among men who have sex with men, anyone exposed can get monkeypox, which is why WHO recommends that countries take action to reduce the risk of transmission to other vulnerable groups, including children, pregnant women, and those who are immunosuppressed. WHO recommends target vaccination for those exposed to someone with monkeypox and for those at high risk of exposure, including health workers, some lab workers, and those with multiple sexual partners. At this time, we don't recommend mass vaccination against monkeypox. ਬੀਤੇ ਦਿਨੀ ਕੈਨੇਡਾ ਦੇ ਸੂਬੇ ਅਲਬਰਟਾ ਦੇ ਐਡਮਿੰਟਨ ਸ਼ਹਿਰ ਵਿੱਚ ਇੱਕ ਭਾਰਤੀ ਮੂਲ ਦੇ 42 ਸਾਲਾ ਸਚਿਨ ਕਦਮ ਦੀ ਪਾਣੀ ਵਿੱਚ ਡੁੱਬਣ ਨਾਲ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ 42 ਸਾਲਾ ਸਚਿਨ ਕਦਮ ਬਤੌਰ ਇੱਕ ਵੈਲਡਰ ਦਾ ਕੰਮ ਕਰਦਾ ਸੀ ਅਤੇ ਆਪਣੇ ਪਰਿਵਾਰ ਸਮੇਤ ਸਾਲ 2014 ਵਿੱਚ ਭਾਰਤ ਤੋਂ ਕੈਨੇਡਾ ਆਇਆ ਸੀ। ਆਈਲੈਂਡ ਲੇਕ ਵਿਖੇ ਪੈਡਲ ਬੋਟਿੰਗ ਕਰਦੇ ਹੋਏ ਉਸ ਦੀ ਡੁੱਬਣ ਨਾਲ ਮੌਤ ਹੋ ਗਈ ਅਤੇ ਉਹ ਆਪਣੇ ਪਿੱਛੇ ਇੱਕ ਛੋਟੀ ਬੇਟੀ ਅਤੇ ਪਤਨੀ ਛੱਡ ਗਿਆ। ਮ੍ਰਿਤਕ ਸਚਿਨ ਦੇ ਦੋਸਤਾਂ ਮੁਤਾਬਿਕ ਉਹ ਇੱਕ ਵਧੀਆ ਤੈਰਾਕ ਅਤੇ ਮਿਲਨਸਾਰ ਇਨਸਾਨ ਸੀ। ਜ਼ਿਕਰ ਖਾਸ ਹੈ ਕਿ ਹਰ ਸਾਲ ਕੈਨੇਡਾ ਵਿੱਚ ਦਰਜਨਾਂ ਦੇ ਕਰੀਬ ਲੋਕਾਂ ਦੀਆਂ ਮੌਤਾਂ ਪਾਣੀ ਵਿੱਚ ਡੁੱਬਣ ਕਾਰਨ ਹੋ ਜਾਂਦੀਆਂ ਨੇ। ਉਧਰ ਕੈਨੇਡਾ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕੈਨੇਡਾ ਦੇ ਸਟਰੀ ਵਿੱਚ ਸਟਰਾਬੇਰੀ ਹਿੱਲ ਲਾਇਬ੍ਰੇਰੀ ਨੇੜੇ ਦੇਰ ਰਾਤ ਵਾਪਰੇ ਹਾਦਸੇ ਦੌਰਾਨ ਪੰਜਾਬ ਦੇ ਕੁਰਾਲੀ ਸ਼ਹਿਰ ਦੀ 22 ਸਾਲਾ ਕੁੜੀ ਅਮਨਜੋਤ ਉਰਫ ਸ਼ਵੇਤਾ ਦੀ ਮੌਤ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਜਦੋਂ ਕੁੜੀ ਸੜਕ ਤੇ ਜਾ ਰਹੀ ਸੀ ਤਾਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਸ ਕਾਰਨ ਇਹ ਦਰਦਨਾਕ ਹਾਦਸਾ ਵਾਪਰਿਆ। ਕੁੜੀ ਦਾ ਕੋਈ ਵੀ ਪਰਿਵਾਰਕ ਮੈਂਬਰ ਕੈਨੇਡਾ ਨਹੀਂ ਸੀ। ਮ੍ਰਿਤਕ ਕੁੜੀ ਦੇ ਮਾਪਿਆਂ ਵੱਲੋਂ ਪੰਜਾਬ ਤੇ ਭਾਰਤ ਸਰਕਾਰ ਨੂੰ ਉਹਨਾਂ ਦੀ ਧੀ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਅਤੇ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਾਉਣ ਦੀ ਮੰਗ ਕੀਤੀ ਗਈ ਹੈ। ਸੋ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲੇਟਿਨ 'ਚ ਨਹੀਂ ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਛੱਡੀ ਕਾ ਟਾਈਮ ਟੀਵੀ ਤੇ ਧੰਨਵਾਦ।